हेलो, मेरा नाम चौधरी हरजिंदर निजर हैगा ते मैं पंडोरी निजरा दा जट हैगा। अपना पहला कबीले दा प्यो पछाणो, फिर तुहानू अकाल पुरख दी सुरती आएगी। जे कबीले दे प्यो दी सुरती नहीं तां फिर ओहदे नहीं। कबीले दे प्यो नूं कहिंदे इल्ला। जिहड़ा काबा सी ना, उत्थे 365 इल्ला सीगे कबीले दे प्यो गॉड। ते ये हैगा अल इल्ला। अल इल्ला मैंने दी फादर अकाल पुरख, फिर समझ आऊगी अल्लाह। ये जेडे मोहम्मडन है इन्होंने पूछो भी अल्लाह अल्लाह का मतलब कितने हैगा, की ओरिजिन हैगा। कुछ नहीं पता उन्होंने कि इन्होंने ला इल्ला यू कहता। ला इल्ला का मतलब होंगे भी इसी अपने प्यो नु जवाब दिता, दुनियावी प्यो नु। दुनियावी प्यो नु जवाब दे के आदमी हरामी पता हैगा, सुपर बास्टर्ड। तदे ये वो करते ना शैताना लिया सारिया गल्ला। अगले दे माल खोल लेंगे, कहेंगे ये कुरान च लिखे है जी, आ लिखे है जी, वो लिखे है जी। सौ करते ने इन्हों जुत्तियां पैनिया, हूँ इन्हों का समा आ गया है हूँ। तो ये तुम देखे जी किदा खपते ने। तो तुम जरा क अपने सतगुरु नानक देव जी घर दी शिक्षा लेके ते आप नू बचाओ, नहीं तो तुसी भी मारे जाओगे। इतने मैं कर रहा सतगुरु रामदास जी श्लोक, पेज हैगा 444, होने का 445। हर हर मन भाया। अकाल पुरख का ना जरा फिर मन नू पाउंदा हैगा, जदों तुहाडे ओहदा रस पींदा हैगा मन। जो पींदा रस ते फिर ओहो ओनू पाया पाउंदा हैगा। मन जिन्ना चिर बुद्धि दे हेठ हैगा ना, फिर ओना चिर ओहो ठीक हैगा। जदों मन आप हुदरा हो जाए फिर मनमुख बन जाता, फिर पैसे नू पींदा हैगा। जिन्ना चिर बुद्धि दे गुरमुख दे हथ हुंदा ना मन, सन्मुख जिहड़ा हैगा गुरमुख दे हथ हैगा, फिर तां हैगा ठीक हैगा। नहीं तां फिर ओहो मनमुख बन जाता, पैसे नू पै जाता, फिर ओहदे पदार्थ नू नहीं सोचता ओह। हर हर मन पाया परम सुख पाया, फिर सारिया ना उच्चा सुख जिहड़ा हुंदा ओह पाया। हर लाहा पद निर्वाण जीओ। इहदा लाहा हैगा यानी इहदा लाभ की हैगा, पद निर्वाण जीओ। फिर ओह जिहड़ा निर्वाण पद हैगा जिहड़ा कि जिहदे च पैसे पूसे दा लालच वगैरह कुछ नहीं रहिंदा। मन जीते जग जीत, ओह पदार्थ ओह पा लैंदे तुसीं। पद चौथा पद जिहड़ा हैगा ना, भगत कबीर जी चौथे पद दे सीगे, सतगुरु अर्जन देव जी भी चित्त बिरती दे सीगे चौथा पद। हर प्रीत लगाई हर नाम सिखाई। हर प्रीत दे हर दे नाल प्रीत लगाई, उहदे नाल प्यार कीता। लगाई हर नाम सिखाई, फिर उहदा हर दा नाम जिहड़ा ओह तुहानूं चंगा लगदा हैगा, सुख दिंदा हैगा। भरम चुका आवन जान जीओ। आउण जाउण दा जिहड़ा भरम हैगा भी ਉਹ ਵੀ ਚੁੱਕ ਹੋ ਜਾਂਦਾ। ਹੁਣ ਫਿਰ ਤਸੱਲੀ ਹੋ ਜਾਂਦੀ ਵੀ ਮੈਂ ਹੁਣ ਉਹਦਾ ਬਣ ਗਿਆ ਤੇ ਉਹ ਮੇਰਾ ਹੈਗਾ। ਆਵਨ ਜਾਨ ਬਰਮ ਬਹੁ ਭਾਗਾ। ਹਰ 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 ਗੁਣ ਗਾਇਆ। ਇਹ ਹੈਗਾ ਭਉ ਜਦੋਂ ਭਗਦਾ ਨਾ ਉਦੋਂ ਆਦਮੀ ਚਿੱਤ ਬਿਰਤੀ ਚ ਹੁੰਦਾ ਹੈਗਾ। ਆਵਨ ਜਾਣਾ ਭਰਮ, ਜਿਹੜਾ ਆਉਣ ਜਾਣ ਦਾ ਭਰਮ ਹੈਗਾ ਨਾ, ਭਰਮ ਹੁੰਦਾ ਮਨਮੁੱਖ ਨੂੰ। ਤੇ ਉਹ ਜਦੋਂ ਚਲੇ ਜਾਂਦਾ ਹੈ ਫਿਰ ਆਦਮੀ ਚੌਥੀ ਚਿੱਤ ਬਿਰਤੀ ਚ ਹੁੰਦਾ ਹੈਗਾ, ਉਦੋਂ ਆਦਮੀ ਦੀ ਇਹ ਦਿਸ਼ਾ ਹੁੰਦੀ ਹੈਗੀ। ਤੇ ਆਵਣ ਜਾਣ ਪਰਮ ਭਉ ਭਾਗਾ। ਹਰ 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 ਤਿੰਨ ਵਾਰੀ ਹਰ ਹੁੰਦਾ ਹੈਗਾ। ਜਾਇਆ ਗੁਰ ਭਾਗ ਲਿਖੇ, ਸੋਰੀ ਹਰ ਹਰ ਗੁਣ ਗਾਇਆ। ਇਹ ਹੈਗਾ ਨਾ ਜਦੋਂ ਤੁਸੀਂ ਗੁਰਮੁਖ ਬਣ ਗਏ, ਤੁਸੀਂ ਉਹਦਾ ਫਿਰ ਲਾਹਾ ਤੁਹਾਨੂੰ ਆ ਗਿਆ, ਪਦਾਰਥ ਨਾਮ ਪਦਾਰਥ ਮਿਲ ਗਿਆ ਨਾ। ਫਿਰ ਹਰ ਹਰ ਹੈਗਾ ਹਰ ਹਰ, ਤੇ ਇੱਥੇ ਵੀ ਹਰ ਚਿੱਤ ਬਿਰਤੀ ਚ
ਬਿਹਾਰ, ਫਿਰ ਤੁਸੀਂ ਚਿੱਤ ਬਿਰਤੀ ਦੇ ਵਿੱਚ ਚਲੇ ਜਾਂਦੇ ਹੈ ਗੁਰਮੁਖ ਤੋਂ। ਇਹ ਹੈਗਾ ਨਾ ਹੋਮੇ ਮਨ ਬੁੱਧੀ ਚਿੱਤ ਬਿਰਤੀ, ਬੁੱਧੀ ਤੋਂ ਵੀ ਚਿੱਤ ਬਿਰਤੀ। ਇਹ ਹੈਗਾ ਤੁਸੀਂ ਉਹਦੇ ਸਪੋਕਸਮੈਨ ਬਣ ਜਾਂਦੇ ਬੁਲਾਰੇ, ਇਹ ਹੁੰਦਾ ਨਪੁੱਲ। ਅੱਛਾ, ਇਹ ਹੁੰਦਾ ਇਹਨੂੰ ਹੁੰਦਾ ਡਰ ਗੁਰਮੁਖ ਨੂੰ ਡੰਡੇ ਦਾ। ਜਿਹੜਾ ਮਨਮੁਖ ਹੁੰਦਾ ਹੈਗਾ ਇਹਨੂੰ ਪਤਾ ਵੀ ਕਿੱਦਾਂ ਡੰਡਾ ਜਿਹੜਾ ਮਾਰਨਾ ਚਾਹੀਦਾ ਉਹਨੂੰ ਕਿੱਦਾਂ ਪੈਸੇ ਦੇ ਕੇ ਤਾਂ ਬਚ ਜਾਣਾ ਹੈਗਾ। ਇਹ ਨਡਰ ਹੁੰਦਾ ਪਰ ਇਹਨੂੰ ਹੁੰਦਾ ਭੈ ਹੁੰਦਾ ਹੈਗਾ ਇਹਨੂੰ ਗੁਰਮੁਖ ਦਾ ਵੀ ਮੇਰੀ ਚੜਾਕੀ ਨਾ ਫੜ ਲਵੇ। ਜਿਹੜਾ ਗੁਰਮੁਖ ਹੁੰਦਾ ਨਾ ਇਹਨੂੰ ਇਹ ਸਾਫ ਸੁਥਰਾ ਹੁੰਦਾ, ਇਹ ਹੱਕ ਲਾਲ ਦੀ ਕਮਾਈ ਖਾਣੀ, ਇਹਨੂੰ ਇਹ ਨਡਰ ਹੁੰਦਾ ਨਿਰਭੈ ਹੁੰਦਾ ਹੈਗਾ। ਪਰ ਇਹਨੂੰ ਭਉ ਹੁੰਦਾ ਅਕਾਲ ਪੁਰਖ ਦਾ ਵੀ ਕਿਤੇ ਮੇਰੇ ਤੋਂ ਗਲਤੀ ਨਾ ਹੋ ਜਾ। ਤੇ ਜਦੋਂ ਆ ਗਏ ਹਰ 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 ਇੱਥੇ ਆ ਗਏ ਨਾ ਚੌਥੀ ਗਲਤੀ ਚ, ਫਿਰ ਇੱਥੇ ਹੋ ਜਾਂਦਾ ਆਦਮੀ ਨਿਰਭੈ ਨਿਰਭਉ ਨਿਰਭੈ ਨਿਰਭਉ। ਤੇ ਇੱਥੇ ਉਹਨੂੰ ਨਾ ਭਉ ਵੀ ਨਹੀਂ ਰਹਿੰਦਾ, ਨਿਰਭਉ ਹੋ ਜਾਂਦਾ ਇੱਥੇ। ਤੇ ਇੱਥੇ ਜਿਹੜਾ ਤਦੇ ਆ ਜਾਂਦਾ ਚੌਥੀ ਨਿਰਭਉ ਹੋ ਜਾਂਦਾ ਆਦਮੀ ਜਦੋਂ ਭਗਤ ਬਣ ਜਾ ਪੱਕਾ, ਜਿਵੇਂ ਭਗਤ ਕਬੀਰ ਜੀ ਸੀਗੇ ਹਰ ਹਰ ਨਾਮ। ਅੱਛਾ, ਆਉਣ ਜਾਣਾ ਬਰਮ ਭਉ ਭਾਗਾ, ਹਰ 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 ਗੁਣ ਗਾਇਆ, ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਹਰ ਹਰ ਨਾਮ ਸਮਾਇਆ। ਫਿਰ ਉਹ ਜਿਹੜੇ ਪੁਰਾਣੇ ਪਾਪ ਸਭ ਦਿਲ ਧੋਤਾ ਜਾਂਦਾ। ਕਹਿੰਦੇ ਨਾ ਦਿਲ ਹੈਗਾ ਵੀ ਕਾਲਾ ਸ਼ਾਹ ਹੈਗਾ, ਇਹਦੀ ਇਹ ਜਿਹੜਾ ਕਾਲਾ ਸ਼ਾਹ ਦਿਲ ਹੈਗਾ ਇਹ ਧੋਤਾ ਜਾਂਦਾ ਬਾਣੀ ਦੇ ਨਾਲ। ਆਹ ਕੱਪੜਾ ਧੋਤਿਆ ਜਾਂਦਾ ਸਾਬਣ ਪਾਣੀ ਨਾਲ, ਸਾਬਣ ਲਾ ਕੇ ਤਾਂ ਪਾਣੀ ਲਾ ਦੇ ਧੋਤਾ ਜਾਂਦਾ, ਇਹ ਧੋਤਾ ਜਾਂਦਾ ਹੈਗਾ ਬਾਣੀ ਦੇ ਨਾਲ। ਉਹ ਬਾਣੀ ਸਤਿਗੁਰੂ ਜਿਹੜਾ ਹੈਗਾ ਉਹ ਇਹਨੂੰ ਧੋਂਦਾ ਹੈਗਾ। ਫਿਰ ਤੁਹਾਡੇ ਅੰਦਰ ਹੀ ਸਤਿਗੁਰੂ ਹੈਗਾ, ਉਹ ਉਹਨੇ ਧੋਣਾ ਹੈਗਾ। ਇਹ ਸਤਿਗੁਰੂ ਫਿਰ ਸਤਿਗੁਰੂ ਨਾਨਕ ਦੇਵ ਜੀ ਦੀ ਬੜੀ ਉੱਤਮ ਉਹਨਾਂ ਨੂੰ ਪ੍ਰਣਾਮ ਕਰਦਾ ਹੈਗਾ, ਯਾਨੀ ਕਿ ਓਨਰ ਕਰਦਾ ਉਹਨਾਂ ਨੂੰ। ਇਹ ਜਿਹੜਾ ਆਪਾਂ ਬਾਣੀ ਬੋਲਦੇ ਹਾਂ ਇਨ ਓਨਰ ਆਫ ਕ੍ਰਾਈਸਟ ਨਾਨਕ ਹੈਗੀ, ਉਹਨਾਂ ਨੇ ਸਾਨੂੰ ਦਿੱਤੀ ਨਾ, ਉਹਨਾਂ ਦੀ ਓਨਰ ਚ ਕਰ ਰਿਹਾ ਸੀ। ਪਾਇਆ ਤਿੰਨ ਸਭ ਤਿੰਨ ਨਾਮ ਸਮਾਇਆ, ਜਿਨ ਹਰ ਧਿਆਇਆ ਦੁਰਭਾਗ ਲਿਖ ਪਾਇਆ। ਜਿਨ੍ਹਾਂ ਨੇ ਨਾਮ ਧਿਆਇਆ ਨਾ ਉਹਨਾਂ ਨੂੰ ਧੁਰੋਂ ਅਕਾਲ ਪੁਰਖ ਨੇ ਲਿਖਿਆ ਆਇਆ ਸੀ, ਰੈਮਨੈਂਟ ਹੈਗੇ। ਪਾਇਆ ਤਿੰਨ ਸਫਲ ਜਨਮ ਪ੍ਰਵਾਨ ਜੀਓ, ਉਹਨਾਂ ਦਾ ਜਿਹੜਾ ਜਨਮ ਹੈਗਾ ਇੱਕ ਦੁਨੀਆਂ ਚ ਆਉਣਾ ਉਹ ਪ੍ਰਵਾਨ ਹੈਗਾ, ਯਾਨੀ ਕਿ ਉਹ ਕਿਸੇ ਨੂੰ ਤੰਗ ਨਹੀਂ ਕੀਤਾ, ਉਹਨੇ ਕੁਛ ਨਹੀਂ ਕੀਤਾ, ਉਹਨੇ ਸਾਰਿਆਂ ਦੀ ਸੇਵਾ ਕੀਤੀ। ਏਦਾਂ ਦਾ ਆਦਮੀ ਜਦੋਂ ਜਾਂਦਾ ਨਾ ਫਿਰ ਆਦਮੀ ਕਹਿੰਦਾ ਵੀ ਉਹ ਤਾਂ ਬਹੁਤ ਚੰਗਾ ਸੀ। ਜੇ ਕੋਈ ਮਨਮੁਖ ਮਰ ਜਾਏ ਨਾ, ਜਿਹਨੇ ਖੂਨ ਪੀਸਾ ਆਉਂਦਾ, ਜਿਹਨੇ ਦੀਵਾਨ ਬਣੇ ਸੀ ਨਾ ਖੱਤਰੀ ਖੁੱਤਰੀ, ਇਹ ਲੋਕਾਂ ਦਾ ਖੂਨ ਪੀਸਦੇ ਸੀਗੇ ਤੇ ਵੱਡੇ ਵੱਡੇ, ਉਹ ਜਦੋਂ ਮਰ ਜਾਂਦਾ ਸੀ ਤੇ ਲੋਕੀ ਸਾਰੇ ਕਹਿੰਦੇ ਚੰਗਾ ਹੋਇਆ ਚਲਾ ਗਿਆ। ਭਗਤ ਕਬੀਰ ਜੀ ਕਹਿੰਦੇ ਉਹਦੇ ਨਾਲ ਉਹ ਤਾਂ ਇੱਕ ਸੂਰ ਚੰਗਾ ਹੈਗਾ ਜਿਹੜਾ ਕਿ ਗਲੀਆਂ ਸਾਫ ਕਰਦਾ ਹੈਗਾ ਮਨਮੁੱਖ ਨਾਲੋਂ। ਮਨਮੁੱਖ ਨੂੰ ਤਾਂ ਕੋਈ ਨਹੀਂ ਯਾਦ ਕਰਦਾ, ਉਹਨੂੰ ਸੂਰ ਨੂੰ ਯਾਦ ਕਰਦਾ ਵੀ ਉਹ ਮਰ ਗਿਆ, ਉਹ ਕਿੱਥੇ ਗਿਆ ਸੂਰ, ਉਹਨੇ ਗਲੀਆਂ ਸਾਫ ਕਰਦਾ ਜਿਹੜਾ। ਇਹ ਹੈਗਾ ਮਨਮੁੱਖ ਦੇ ਜਿਹੜੇ ਉਹਦਾ ਕੀਮਤ ਪੈਂਦੀ ਹੈਗੀ, ਗੁਰਮੁਖ ਦੀ ਕੀਮਤ ਪੈਂਦੀ ਹੈਗੀ। ਪਾਇਆ ਤਿੰਨ ਸਫਲ ਜਨਮ ਪ੍ਰਵਾਨ ਜੀਓ, ਹਰ ਹਰ ਮਨ ਭਾਇਆ ਪਰਮ ਸੁਖ ਪਾਇਆ। ਹਰ ਹਰ ਨਾਮ ਜਿਹੜਾ ਉਹ ਮਨ ਨੂੰ ਫਿਰ ਪਾਉਂਦਾ ਹੈਗਾ, ਮਨ ਉਹਨੂੰ ਹੋਰ ਕਹਿੰਦਾ ਵੀ ਮੈਂ ਹੋਰ ਲੱਭਾਂ ਹੋਰ ਲੱਭਾਂ। ਮਨ ਨੇ ਲੱਭਣਾ ਹੈਗਾ ਅਤੇ ਬੁੱਧੀ ਨੇ ਉਹਨੂੰ ਫਿਰ ਉਹਦਾ ਵਿਆਖਿਆ ਕਰਕੇ ਉਹਨੂੰ ਦੱਸਣੀ ਮਨ ਨੂੰ ਵੀ ਆ ਗਈ, ਯਾਨੀ ਕਿ ਉਹਦੀ ਉਹਨੂੰ ਉਹ ਪਦ ਅਰਥ ਕੱਢ ਕੇ ਦੱਸਣੇ ਨੇ। ਮਨ ਪਾਇਆ ਪਰਮ ਸੁੱਖ ਪਾਇਆ, ਸਾਰਿਆਂ ਨੂੰ ਉੱਚਾ ਸੁੱਖ ਪਾਇਆ, ਹਰ ਲਾਹਾ ਪਦ ਨਿਰਵਾਣ ਜੀਓ। ਜਿਹੜਾ ਉਹਦਾ ਲਾਹਾ ਕੀ ਹੈਗਾ, ਪਦ ਨਿਰਵਾਣ ਜੀਓ, ਮੁਕਤੀ ਪਾ ਜਾਂਦਾ ਆਦਮੀ। ਅਤੇ ਇਹ ਹੈਗੀ ਇਹਦੀ ਵਿਆਖਿਆ।